हाँ जी हाँ जी। हेलो जी, सत श्री अकाल। मैं हाँ नवनीत संधू, तो तुसी सारे देख रहे हो संधू फैमिली ब्लॉग। किवें हो तुसी सारे? तो मैं हुणे हुणे अपना जो रूटीन हुंदा सवेर दा सफाइयां दा करके हटी हाँ। बाहर बहुत ठंड सी, शुरू शुरू हो लगी, तो टी शर्ट है तो मोटी है पर मैं पाई हुई है अद्धी अबाव वाली, तो शॉल तो लिया होया सी पर ठंड लग रही है। अज अपने सर्दियों के कपड़े सारे कढ़ांगी, उपरों स्वैटर वगैरह जुगराज दी जैकेट्स कढ़ लिया ने, पर उहदे स्वैटर कढ़न वाले नहीं। मैं भी अपनी जैकेट जिहड़ी रात नूं उपर पानी है स्वैटशर्ट, वह जुगराज सवेरे चला गया 7 बजे, तो जो जुगराज नूं छड्डन जाइए उत्थे रोड ते बड़ी ठंड लगती है, हवा इन्नी लगती है। शॉल लिया तो हुंदा उपर पर शॉल पतला, इस करके ठंड लगती उहदे च भी। तो हुण मैं चली हाँ अपने कम्मां ते, नहाउण धोउण फिर पाठ करना है। इत्थे मैं चने रखते ने बॉयल होने पिछे कुकर च, अज चने बनाने सी चिट्टे चने, तो वह मैं बॉयल होने रखते ने, उन्नी देर बॉयल हो ही जाएंगे। तो मैं फिर आके पाठ भी करना है, टाइम भी मैं लगता 9 बजन वाले ने, आई थिंक 8:30 होए ने, तो फिर आके करते हैं ब्रेकफास्ट। भुख भी लग रही है, चलो देखते हैं फिर अज का की रूटीन बनता है। चल हाँ जी, आप नहा धो के पाठ कर चुके हैं, तो ब्रेकफास्ट भी बन चुके हैं, तो मैं आ रही अज सिंपल परौंठा नाल अचार ते नाल चाह। या बड़ा यम्मी लगता है, मैंने स्कूल याद आ जाता जो मम्मी एवं परौंठे दे नाल अचार दें देंदे सी ना, ओ ही टेस्ट लगता है। तो चलो चाह नहीं सी हुंदी पर चाह नाल परौंठा बहुत स्वाद। अज मैं इधर रूम च कल्ली ब्रेकफास्ट कर रही हाँ, बिग बॉस देखन लगी हाँ क्योंकि रात नूं देखा नहीं सी, ते बिग बॉस देखे ये भी जल्दी उठ गए ने, इत्थे है नहीं मम्मा भी उधर ही बैठे ने, कोई आया होया तो मैं हुण जल्दी जल्दी ब्रेकफास्ट कर लाँ तो बिग बॉस देख ला। तो चाह च पाने आ पता नहीं किहड़े पत्ते कहिंदे ने, देखो इत्थे भी लगे हुए ने, तो एक मैं छोटे गमले च लगाए ने, एक ओ लगे हुए ने, ओ देखो मैं चाह च पानी हाँ। मतलब चाह बन गई इन्हों की, इन्हों चाह दिने लो जी थोड़ी तो चाय। हैलो बोलो, गुड मॉर्निंग करो सारे। हैलो जी, ए केड़े पत्ते ने सच, इन्हां दा नाम की है? मैं पत्तियां दा नाम भुल गई सी जिहड़े आपां चाह च पाने आ। अजवाइन दे, अजवाइन दे, सिर्फ अजवाइन दे कहिंदे? ए अजवाइन ते नहीं हैगी, अजवाइन खुशबू अजवाइन वाली आंदी हुंदी इन्हां चों, अजवाइन है। ते इहदे की फायदे ने? इहदे वधिया फायदे ने, फिर भी कुछ नहीं बणदी, गैस बीपी होर बस पता ही नहीं तुहानू ते ना, होर तां की इही फायदे ने होर पता ही नहीं तुहानू ते, सारा दिन फोन च बड़े रहिंदे। चाह पीना फिर फायदे दसूंगा। चाय पहले एक बारी पी चुके हो, कैम हो चुके हो तुसी, हुण सेकंड चाय है तुहाडी, सेकंड कप है, इस करके दसनी चाहीदी है। वैसे खुशबू है जवैन वर्गी है ना इहदे पत्तियां च, हाँ चाह वधिया बनदी, फायदे हुंदे ने जिवें तुलसी पा के आपां बनाने चाह, उवें इहदे इवें इहदे फायदे। चलो मैं सब्जी बना ला जाके। दोपहर दे 2 बज गए तो मेरा ब्रदर अज केक लेके आया क्योंकि अज उहदा बर्थडे सी, तो अपनी एक फ्रेंड नूं नाल लेके आया, तो अचानक आ गया केक लेके आ गया, तो हुण असीं केक कट्ट लगे हां, तो मैं केक प्लेट च रख के कैंडल्स लगा रही हाँ। केक असी इत्थे कट रहे सी, ते इत्थे मैं इन्हां नूं वीडियो बनाने लई कहा सी, ते वीडियो इन्हां तों बनी नहीं, ते ओह वीडियो म्यूट सी, इन्हां नूं लग्गिया वीडियो बन रही है ते फोटोआं खिच्ची गईआं, ते मैं इत्थे यूट्यूब ते फोटो सी पातीआं, बस असी एक केक कट्टिआ, हैप्पी बर्थडे सोंग बोलिआ, कोई चीज़ देंदे नहीं खंडी करके बच्चे खराब हो गए ने, ਅਸੀਂ ਤਾਂ ਹੀ ਨਹੀਂ ਇਹਨੂੰ ਸਕੂਲ ਭੇਜਦੇ ਸੀ, ਗਵਰਨਮੈਂਟ ਨੇ ਪਹਿਲੇ ਹੀ ਕਹਿਤਾ ਹੈ ਨਾ ਜੇ ਬੱਚੇ ਨੂੰ ਕੁਝ ਹੁੰਦਾ ਤੁਹਾਡੀ ਜ਼ਿੰਮੇਵਾਰੀ ਹੈ, ਸਕੂਲਾਂ ਦੀ ਸੁਪਰੀਮ ਕੋਰਟ ਨੇ ਸਖਤਾਈ ਕੀਤੀ ਹੈ, ਦਿੱਲੀ ਵਿੱਚ
ਸਾਰੇ ਪੇਰੈਂਟਸ ਤੋਂ ਸੁਪਰੀਮ ਕੋਰਟ ਨੇ ਕਿਹਾ ਨਾ ਵੀ ਹਮੇਸ਼ਾ ਤੁਸੀਂ ਦੋਸ਼ ਕਿਸਾਨਾਂ ਨੂੰ ਨਹੀਂ ਦੇ ਸਕਦੇ ਹਰੇਕ ਵਾਰੀ ਪੁਲਿਸ ਕਸੂਰ ਕਿਸਾਨਾਂ ਦਾ ਨਹੀਂ ਹੈਗਾ ਜਦੋਂ ਕਹਿੰਦੇ ਕੋਈ ਗੱਲ ਹੁੰਦੀ ਸਿੱਧਾ ਤੁਸੀਂ ਕਿਸਾਨਾਂ ਤੇ ਉਂਗਲ ਚੁੱਕਦੇ ਹੋ ਸੁਪਰੀਮ ਕੋਰਟ ਨੇ ਇਹੋ ਜਿਹੀ ਟਿੱਪਣੀ ਕੀਤੀ ਸਰਕਾਰ ਦਿੱਲੀ ਚ ਬੰਦ ਨਹੀਂ ਹੋਏ ਵੇ ਸਕੂਲ ਸਾਰਾ ਕੁਝ ਸਰਕਾਰ ਨੇ ਕਹਿੰਦੇ ਲੋਕਡਾਊਨ ਕਿਉਂ ਨਹੀਂ ਲਾਉਂਦੇ ਤੁਸੀਂ ਜੇ ਇੰਨਾ ਪੋਲਿਊਸ਼ਨ ਹੈ ਉਹ ਦਿੱਲੀ ਆਪਣੇ ਇੱਥੇ ਨਹੀਂ ਹੈਗਾ ਇਸ ਵਾਰ ਉਹਨੇ ਕੇਜਰੀਵਾਲ ਨੇ ਕਰਤਾ ਬੰਦ ਇੱਥੇ ਨਹੀਂ ਹੈਗਾ ਆਪਣੇ ਇਸ ਵਾਰ ਸਕੂਲ ਬੰਦ ਕਰਤੇ ਹਫਤੇ ਲਈ ਅੱਛਾ ਗਿਰਦੀ ਹੈ ਦੇਖੇ ਵਿਹੜਿਆਂ ਚ ਸਾਰਾ ਕਾਲ ਕੀ ਕਾਲ ਕੱਪੜੇ ਧੋ ਕੇ ਸੁੱਕਣੇ ਪੈਂਦੇ ਨੇ ਸ਼ਾਮ ਤੱਕ ਉਹਨਾਂ ਉੱਤੇ ਵੀ ਹੋਰ ਨਾਲੇ ਹਵਾ ਚੱਲਦੀ ਨਾਲੇ ਕਾਲ ਕੁੱਡਦੀ ਹੈ ਤੇਲ ਦੀ ਕਿੰਨੀ ਬੱਚਤ ਹੋਵੇ ਲੋਕਾਂ ਦੀ ਦੋ ਦਿਨ ਜੇ ਲੱਗੇ ਸ਼ਨੀਵਾਰ ਐਤਵਾਰ ਸਾਈਕਲ ਹੋਣੇ ਚਾਹੀਦੇ ਸਾਈਕਲ ਚਲਾਓ ਲੈਣਗੇ ਹੁਣ ਲੈਂਦੇ ਨੇ ਬਾਹਰਲੇ ਅਮੈਰੀਕਾ ਚ ਚਾਈਨਾ ਚ ਦੇਖੇ ਸਾਈਕਲ ਉਹ ਦੂਸਰੇ ਹੀ ਹੁੰਦੇ ਨੇ ਬੈਟਰੀ ਵਾਲੇ ਉਹੀ ਚਲਾ ਕੇ ਹਾਂਜੀ ਹਾਂਜੀ ਪਾਰਟੀ ਪਾਰਟੀ ਹਾਂਜੀ ਆ ਜਾਓ ਸਮਾਣੇ ਫਿਰ ਚੱਲ ਠੀਕ ਹੈ ਜੀ ਓਕੇ ਠੀਕ ਇਧਰੋਂ ਨਹੀਂ ਫਟ ਜਾਂਦਾ ਇਧਰੋਂ ਫਟ ਜਾਂਦਾ ਉਹ ਕੈਮਰਾ ਉਧਰ ਹੁੰਦਾ ਕਰ ਪਹੁੰਚ ਕੇ ਮੈਸੇਜ ਕਰ ਦਿੰਦੀ ਜਦੋਂ ਵੀ ਮੈਸੇਜ ਕਰ ਦਿੰਦੀ ਘਰ ਪਹੁੰਚ ਕੇ ਹਾਂਜੀ ਬ੍ਰਦਰ ਮੇਰਾ ਜਾ ਚੁੱਕਿਆ ਘਰ ਮੈਨੂੰ ਬਿਲਕੁਲ ਪਤਾ ਹੀ ਨਹੀਂ ਸੀ ਕਿ ਉਹਨੇ ਆਉਣਾ ਉਹਦਾ ਅੱਜ ਬਰਥਡੇ ਸੀ ਸਵੇਰੇ ਮੇਰੀ ਉਹਦੇ ਨਾਲ ਗੱਲ ਵੀ ਹੋਈ ਸੀ ਮੈਂ ਉਹਨੂੰ ਵਿਸ਼ ਕੀਤਾ ਸੀ ਅਤੇ ਫਿਰ ਦੁਪਹਿਰ ਦਾ ਲੰਚ ਕਰਕੇ ਅਸੀਂ ਆਰਾਮ ਕਰ ਰਹੇ ਸੀ ਮੰਮਾ ਤਾਂ ਇੱਧਰ ਸੌ ਗਏ ਸੀ ਬੈੱਡ 'ਤੇ ਅਤੇ ਮੈਂ ਪਿਛਲੇ ਰੂਮ 'ਚ ਆਪਣਾ ਹੈੱਡਫੋਨ ਲਗਾ ਕੇ ਯੂਟਿਊਬ ਦੇਖ ਰਹੀ ਸੀ ਮੈਨੂੰ ਤਾਂ ਗੱਡੀ ਦੀ ਆਵਾਜ਼ ਵੀ ਨਹੀਂ ਸੀ ਆਈ ਅਤੇ ਇਹ ਫਿਰ ਰਹੇ ਸੀ ਇਹਨਾਂ ਨੇ ਮੈਨੂੰ ਆ ਕੇ ਇਸ਼ਾਰਾ ਕੀਤਾ ਕਿ ਆ ਜਾ ਅਤੇ ਮੈਂ ਜਦੋਂ ਗਈ ਮੈਂ ਗੇਟ 'ਤੇ ਦੇਖ ਕੇ ਇੱਕਦਮ ਕੇਕ ਲੈ ਕੇ ਆਇਆ ਆਪਣੇ ਨਾਲ ਉਹਨੇ ਸਰਪ੍ਰਾਈਜ਼ ਦੇ ਤਾ ਆ ਕੇ ਬਿਲਕੁਲ ਪਤਾ ਹੀ ਨਹੀਂ ਸੀ ਹੈਗਾ ਕਿ ਇੱਕ ਆ ਜਾਏਗਾ ਉਹ ਬਸ ਅਸੀਂ ਕੇਕ ਕੱਟਿਆ ਅਤੇ ਤੁਸੀਂ ਫੋਟੋਜ਼ ਦੇਖੀਆਂ ਕਿਉਂਕਿ ਕੈਮਰਾ ਮੈਂ ਇਹਨਾਂ ਦੇ ਹੱਥ 'ਚ ਫੜਾਇਆ ਸੀ ਵੀਡੀਓ ਮਿਊਟ ਸੀ ਇਹਨਾਂ ਨੂੰ ਲੱਗਾ ਵੀਡੀਓ ਬਣ ਰਹੀ ਹੈ ਵੀਡੀਓ ਬਣੀ ਨਹੀਂ ਫੋਟੋਆਂ ਖਿੱਚੀਆਂ ਹੈਗੀਆਂ ਬਸ ਕੇਕ ਹੀ ਕੱਟਿਆ ਜਿਵੇਂ ਫੋਟੋਆਂ 'ਚ ਹੈ ਬਸ ਨਾਲ ਨਾਲ ਬੋਲ ਰਹੇ ਸੀ ਹੈਪੀ ਬਰਥਡੇ ਟੂ ਯੂ ਫਿਰ ਮੈਂ ਫੋਟੋਆਂ ਹੀ ਕਰਤੀਆਂ ਵੀਡੀਓ ਬਣੀ ਨਹੀਂ ਬਾਕੀ ਦੀ ਵੀਡੀਓ ਮੈਂ ਬਣਾ ਲਈ ਤੁਹਾਡੇ ਨਾਲ ਅਤੇ ਮੇਰੇ ਬ੍ਰਦਰ ਨੇ ਮੈਨੂੰ ਛੋਟਾ ਜਿਹਾ ਸਰਪ੍ਰਾਈਜ਼ ਦਿੱਤਾ ਜੇ ਭਾਵੇਂ ਬੜੀ ਖੁਸ਼ੀ ਹੋਈ ਹੈ ਭਾਵੇਂ ਸਰਪ੍ਰਾਈਜ਼ ਵੱਡਾ ਹੋਵੇ ਭਾਵੇਂ ਛੋਟਾ ਜਦੋਂ ਮਿਲਦਾ ਬੜਾ ਮਜ਼ਾ ਆਉਂਦਾ ਕੋਈ ਅਚਾਨਕ ਐਵੇਂ ਆ ਜੇ ਬਰਥਡੇ ਸੀ ਉਹਦਾ ਅੱਜ ਅਤੇ ਚਲੋ ਹੁਣ ਯੁਗਰਾਜ ਥੋੜ੍ਹੀ ਦੇਰ ਤੱਕ ਆਉਣ ਵਾਲਾ ਅਤੇ ਫਿਰ ਮੈਂ ਯੁਗਰਾਜ ਦੀ ਉਹਦੇ ਮਾਮੂ ਨਾਲ ਗੱਲ ਕਰਾਵਾਂਗੀ ਕਿਉਂਕਿ ਯੁਗਰਾਜ ਨੇ ਹਜੇ ਤੱਕ ਬਰਥਡੇ ਵਿਸ਼ ਨਹੀਂ ਕੀਤੀ ਕਿਉਂਕਿ ਸਵੇਰੇ ਸਵੇਰੇ ਉਹ 7 ਵਜੇ ਹੀ ਚਲਾ ਜਾਂਦਾ ਅਤੇ ਉਦੋਂ ਉਹਦੇ ਕੋਲ ਟਾਈਮ ਨਹੀਂ ਹੁੰਦਾ ਅਤੇ ਮੈਂ ਕਿਹਾ ਚਲੋ ਜਦੋਂ ਆ ਜਾਏਗਾ ਫਿਰ ਉਹਦੇ ਮਾਮੂ ਨਾਲ ਉਹਦੀ ਗੱਲ ਕਰਾਵਾਂਗੀ ਫਿਰ ਤੁਹਾਨੂੰ ਮੈਂ ਦਿਖਾਉਂਦੀ ਹਾਂ ਲੱਗੇ ਨਾਲ ਖਾ ਲੈ ਓਹੋ ਗੰਦ ਕਿਉਂ ਪਾ ਰਹੇ ਯੁਗਰਾਜ ਆਦੇ ਕਿਵੇਂ ਦੱਸ ਦੇ ਮੰਮ ਨੂੰ ਕੇਕ ਅੱਛਾ ਲੱਗਾ ਇਹਨੇ ਪਤਾ ਕੀਤਾ ਮੈਨੂੰ ਦੱਸਿਆ ਨੀ ਸੀ ਮੈਂ ਕਿਹਾ ਤੂੰ ਹੀ ਦੱਸੀ ਤੇ ਇਹਨੇ ਕੀਤਾ ਉੱਥੋਂ ਚੱਪੜਾ ਪਾ ਕੇ ਨਾ ਆ ਕੇ ਫਰਿੱਜ ਖੋਲ ਲਿਆ ਮੈਨੂੰ ਪਤਾ ਸੀ ਫਰਿੱਜ ਖੋਲੇਗਾ ਫਰਿੱਜ ਦੇ ਐਦੇ ਨਾ ਥੱਲੇ ਰੱਖਿਆ ਸੀ ਕੇਕ ਚੁੱਕ ਕੇ ਭੱਜ ਲਿਆ ਕਹਿੰਦਾ ਮੈਂ ਖਾਊਂਗਾ ਸਾਰਾ ਮੈਂ ਖਾਊਂਗਾ ਚੱਲ ਮਾਮੂ ਨੂੰ ਬਰਥਡੇ ਵਿਸ਼ ਤੇ ਕਰ ਦੇ ਚੰਗੀ ਤਰ੍ਹਾਂ ਕਿੰਨੀ ਵਾਰ ਬੋਲਣਾ ਆਰਾਮ ਨਾਲ ਬੋਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਬਿਆਹ ਕਦੋਂ ਕਰਵਾਓਗੇ ਓਏ ਕਹਿੰਦਾ ਬਿਆਹ ਕਦੋਂ ਲਵ ਯੂ ਲਵ ਯੂ
चले इन पहले रोटी खवा दा। नहीं नहीं रोटी खवा के फिर केक खवाएंगे। मैं भी खावांगी, मैं खादा नहीं सी ना हजे। हैप्पी बर्थडे। चल ठीक है, ओके बाय बाय, पहुंच के मैसेज कर दी, बाय। कोई गल नहीं, केक कट दिने, जुगराज खा लेगा। जुगराज दे मैं तुहानू काम दिखानी आ, देख लो। जुगराज बैड मैनर्स ने, पूरा केक लैके ना उस स्पून नाल खा रहा है। ਕਹਿੰਦਾ ਮੈਂ ਕਰੀਮ ਕਰੀਮ ਖਾਣੀ ਹੈ। ਪਹਿਲਾਂ ਨੂੰ ਮੈਂ ਪਲੇਟ 'ਚ ਪਾ ਕੇ ਦਿੱਤਾ ਸੀ, ਉਹ ਖਾਧਾ ਨਹੀਂ। ਬਸ ਬਹੁਤ ਹੋ ਗਿਆ ਕੇਕ ਹੁਣ, ਠੀਕ ਹੈ ਚਲੋ ਪੜ੍ਹਾਈ ਕਰੀਏ। ਪੰਜਾਬੀ ਦਾ ਵਰਕ ਕਰ। ਨਾਲ ਮੈਨੂੰ ਆਪਣਾ ਸਾਰਾ ਕੰਮ ਛੱਡ ਕੇ ਨਾ ਇਹਦੇ ਨਾਲ ਬੈਠਣਾ ਪੈਂਦਾ ਕੰਮ ਕਰਾਉਣ ਲਈ। ਜਦੋਂ ਮਾੜਾ ਜਿਹਾ ਕੰਮ ਕਰਦਾ ਮੈਂ ਭੱਜ ਕੇ ਆਪਣਾ ਕਿਚਨ 'ਚ ਕੰਮ ਕਰ ਰਹੀ ਹਾਂ। ਹਾਂਜੀ ਅੱਜੀ ਮੇਰਾ ਗਲਾ ਹੀ ਖਰਾਬ ਹੋ ਗਿਆ ਸੀ। ਜੁਗਰਾਨ ਨੂੰ ਮੈਂ ਹੋਮਵਰਕ ਕਰਾ ਦਿੱਤਾ ਹੈ ਅਤੇ ਅੱਜ ਅਸੀਂ ਗੁਰਦੁਆਰਾ ਸਾਹਿਬ ਨਹੀਂ ਗਏ ਕਿਉਂਕਿ ਇਹਨਾਂ ਨੂੰ ਥੋੜ੍ਹਾ ਜਿਹਾ ਕੰਮ ਸੀ। ਲੇਟ ਹੋ ਗਏ ਅਤੇ ਹੁਣ ਮੈਂ ਬਣਾ ਰਹੀ ਹਾਂ ਸੋਇਆਬੀਨ ਦੀਆਂ ਬੜੀਆਂ, ਮੈਂ ਤੜਕਾ ਲਗਾ ਰਹੀ ਹਾਂ। ਬਸ ਹੁਣ ਥੋੜ੍ਹੀ ਦੇਰ ਤੱਕ ਸਬਜ਼ੀ ਬਣ ਜਾਏਗੀ। ਹਾਂਜੀ ਇੱਥੇ ਮੈਂ ਨਿਊਟਰੀਜ਼ ਦੀ ਸਬਜ਼ੀ ਬਣਾ ਚੁੱਕੀ ਹਾਂ, ਥੋੜ੍ਹੀ ਜਿਹੀ ਗ੍ਰੇਵੀ ਵਾਲੀ, ਓਨਲੀ ਨਿਊਟਰੀਜ਼ ਦੀ ਜਿਹੜੀ ਅਸੀਂ ਹੁਣ ਡਿਨਰ 'ਚ ਖਾਣੀ ਹੈ। ਅਤੇ ਅੱਜ ਦਾ ਵਲੋਗ ਮੈਂ ਇੱਥੇ ਖਤਮ ਕਰਦੀ ਹਾਂ ਕਿਉਂਕਿ ਫਿਰ ਵਲੋਗ ਜ਼ਿਆਦਾ ਲੰਬਾ ਹੋ ਜਾਏਗਾ। ਮੈਂ ਕੰਮ ਕਰ ਰਹੀ ਹਾਂ ਅਤੇ ਰੋਟੀ ਬਣਾਉਣੀ ਹੈ, ਡਿਨਰ ਕਰਨ ਲੱਗੇ ਹਾਂ। ਅਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਅਤੇ ਚੈਨਲ ਸਬਸਕ੍ਰਾਈਬ ਕਰਿਓ। ਅਤੇ ਮੈਨੂੰ ਮੇਰੇ ਬ੍ਰਦਰ ਦਾ ਸਰਪ੍ਰਾਈਜ਼ ਬਹੁਤ ਵਧੀਆ ਲੱਗਿਆ। ਹੈਪੀ ਬਰਥਡੇ ਵੰਸ ਅਗੇਨ ਕਰਮਵੀਰ, ਲਵ ਯੂ ਲੋਟਸ, ਬਾਏ ਬਾਏ।